ब्रॉडवे तुहाडे विदेश जाण दे सुपनियां नूं देवेगा हकीकत दी उड़ान। सत श्री अकाल जी, स्वागत है अज दे इस खास शो दे विच। अज दे शो दे विच गल करांगे ओ स्टूडेंट्स दी जिहड़े कैनेडा या फिर यूएस तो रिफ्यूजल दा सामना कर रहे ने, उहनां वास्ते की ओपरचुनिटीज ने ते यूके किस तरीके नाल उहनां नूं सूटेबल रहिंदा। गलबात करन लई मौजूद ने ब्रॉडवे इमीग्रेशन दे सीनियर कंसल्टेंट जगप्रीत सिंह जी। जगप्रीत जी स्वागत है। थैंक यू दीपक जी, और इस वीडियो नूं देख रहे सारे दर्शकां नूं मेरे वल्लों प्यार भरी सत श्री अकाल। जगप्रीत जी, जिवें कि तुसीं प्रेजेंट सिनारियो नूं बहुत ही बरीकी नाल क्लोजली मोनीटर करदे हो, अजिहे सिनारियो दे विच रिफ्यूजल नॉर्मल सिनारियो नालों किते ना किते स्टूडेंट्स नूं ज़्यादा पिंच करदा है। कैनेडा या यूएस तो जिन्हां नूं रिफ्यूजल मिलिया किते ना किते ओह डीमोरलाइज भी ने, उहनां वास्ते यूके च की पॉसिबिलिटीज़ वेखदे हो? बिल्कुल दीपक जी, जदों भी आपां यूके दे स्टूडेंट वीज़ा नूं लैके गल करते हैं तां आम तौर ते यूके दीआं यूनिवर्सिटीज़ नूं लैके, स्कॉलरशिप्स नूं लैके, एडमिशन्स नूं लैके, इंटरव्यूज़ नूं लैके, फंड्स नूं लैके बहुत सारीआं कंसर्नड चीज़ां दे उत्ते डिस्कशन कीती जांदी है। बट एक मेजर कंसर्न स्टूडेंट दा रहिंदा है जिहड़ा कि यूके अप्लाई करदा है और उहदे माइंड 'च सब तों वड्डा डाउट हुंदा है कि उह ऑलरेडी कैनेडा तों या यूएस तों रिफ्यूज्ड है। हुण जिहड़ी उहदे कोल प्रीवियस अदर कंट्री दी रिफ्यूजल है ਕਿੰਨਾ ਕੁ ਰੋਲ ਪਲੇ ਕਰਦੀ ਹੈ ਯੂਕੇ ਦੇ ਵਿੱਚ ਜਦੋਂ ਅਪਲਾਈ ਕਰਦਾ ਹੈ ਜਾਂ ਉਹਦਾ ਕੀ ਇੰਪੈਕਟ ਹੈ? ਤਾਂ ਇੱਥੇ ਮੈਂ ਸਟੂਡੈਂਟਸ ਨੂੰ ਇੱਕ ਚੀਜ਼ ਕਲੀਅਰ ਕਰ ਦਿੰਦਾ ਕਿ ਅਗਰ ਤੁਸੀਂ ਕਿਸੇ ਵੀ ਅਦਰ ਕੰਟਰੀ ਤੋਂ ਰਿਫਿਊਜ਼ਡ ਹੋ, ਯੂਐਸ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਕਿਸੇ ਕੰਟਰੀ ਤੋਂ, ਤਾਂ ਉਹਦਾ ਤੁਹਾਡਾ ਯੂਕੇ ਦੀ ਐਪਲੀਕੇਸ਼ਨ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਨੈਗੇਟਿਵ ਇੰਪੈਕਟ ਨਹੀਂ ਹੈ। ਰੀਜ਼ਨ ਕਿ ਜਦੋਂ ਆਪਾਂ ਕੈਨੇਡਾ ਅਪਲਾਈ ਕਰਦੇ ਹਾਂ ਤਾਂ ਆਪਾਂ ਆਮ ਤੌਰ 'ਤੇ ਗੱਲ ਕਰਦੇ ਹਾਂ ਤੁਹਾਡੇ ਲੈਵਲ ਆਫ ਪ੍ਰੋਗਰਾਮ ਐਸਟੈਬਲਿਸ਼ਮੈਂਟ ਦੀ, ਰੈਲੇਵੈਂਟ ਪ੍ਰੋਗਰਾਮ ਦੀ, SOP ਦੀ, IELTS 6E ਚ ਦੀ, ਐਂਡ ਹੋਰ ਬਹੁਤ ਸਾਰੇ ਕੰਸਰਨਸ ਦੀ। ਬਟ ਯੂਕੇ ਜਦੋਂ ਆਪਾਂ ਕਰੀਏ ਗੱਲ ਤਾਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਜੀ ਵਿਦਆਊਟ IELTS, ਵਿਦ IELTS, PT, ਡੁਲਿੰਗੋ, MOI ਬੇਸਿਸ ਦੇ ਉੱਤੇ। ਸੋ ਇਸ ਚੀਜ਼ ਨੂੰ ਅਗਰ ਮੈਂ ਲੌਜੀਕਲੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਾਂ, ਅਗਰ ਕੋਈ ਸਟੂਡੈਂਟ ਹੈ ਉਹਨੇ ਕੈਨੇਡਾ ਅਪਲਾਈ ਕੀਤਾ, ਉਹਨਾਂ IELTS ਦਾ ਸਕੋਰ ਘੱਟ ਸੀ ਜਾਂ ਉਹਨੇ ਪ੍ਰੋਗਰਾਮ ਗਲਤ ਲਿਆ, ਸੋ ਉਸ ਪੁਆਇੰਟ ਆਫ ਵਿਊ ਦੇ ਉੱਤੇ ਤੁਹਾਡੀ ਜਿਹੜੀ ਐਡਮਿਸੀਬਿਲਿਟੀ ਹੈ, ਤੁਸੀਂ ਉਸ ਕੰਟਰੀ ਦੀਆਂ ਕਾਲਜ, ਯੂਨੀਵਰਸਿਟੀ ਜਾਂ ਐਡਮਿਸ਼ਨ ਐਮਬੈਸੀ ਰਿਕੁਆਇਰਮੈਂਟਸ ਨੂੰ ਫੁਲਫਿਲ ਨਹੀਂ ਕਰ ਪਾਏ, ਤਾਂ ਤੁਹਾਨੂੰ ਉਸ ਕੰਟਰੀ ਨੇ ਰਿਜੈਕਸ਼ਨ ਦਿੱਤੀ ਹੈ। ਜਦੋਂ ਤੁਸੀਂ ਯੂਕੇ ਅਪਲਾਈ ਕਰਦੇ ਹੋ ਤਾਂ ਟਰਮਸ ਐਂਡ ਕੰਡੀਸ਼ਨ ਡਿਫਰੈਂਟ ਨੇ। ਹੁਣ ਕੈਨੇਡਾ ਅਪਲਾਈ ਕਰਨ ਲੱਗਿਆ 6E ਦੀ ਰਿਕੁਆਇਰਮੈਂਟ ਹੈ, ਬਟ ਯੂਕੇ ਤੁਸੀਂ ਵਿਦਆਊਟ IELTS ਅਪਲਾਈ ਕਰ ਰਹੇ ਹੋ, ਸੋ ਡੈਫੀਨੇਟਲੀ ਅਗਰ ਇੱਦਾਂ ਦੇ ਫੈਕਟਰਸ ਨੂੰ ਤੁਸੀਂ ਸਮਝਦੇ ਹੋ ਤਾਂ ਕਿਸੇ ਤਰ੍ਹਾਂ ਦਾ ਵੀ ਤੁਹਾਡੇ ਅਦਰ ਕੰਟਰੀ ਦਾ ਰਿਫਿਊਜ਼ਲ ਤੁਹਾਡੀ ਯੂਕੇ ਦੀ ਐਪਲੀਕੇਸ਼ਨ ਦੇ ਉੱਤੇ ਕੋਈ ਵੀ ਨੈਗੇਟਿਵ ਇੰਪੈਕਟ ਨਹੀਂ ਪਾਉਂਦਾ। ਸੋ ਤੁਸੀਂ ਬੇਫਿਕਰ ਹੋ ਕੇ ਬਿਨਾਂ ਕਿਸੇ ਟੈਨਸ਼ਨ ਤੋਂ ਆਪਣੀ ਯੂਕੇ ਦੀ ਐਪਲੀਕੇਸ਼ਨ ਜਿਹੜੀ ਹੈ ਉਹਨੂੰ ਪ੍ਰੋਸੈਸ ਕਰ ਸਕਦੇ ਹੋ, ਔਰ ਬਹੁਤ ਹੀ ਹਾਈ ਵੀਜ਼ਾ ਸਕਸੈਸ ਰੇਟ ਹੈ ਉਹ ਸਾਰੇ ਸਟੂਡੈਂਟਸ ਦੇ ਲਈ ਜਿਨ੍ਹਾਂ ਦਾ ਆਲਰੇਡੀ ਕਿਸੇ ਅਦਰ ਕੰਟਰੀ ਤੋਂ ਰਿਫਿਊਜ਼ਲ ਹੈ। ਸੋ ਐਡਮਿਸ਼ਨ ਰਿਕੁਆਇਰਮੈਂਟਸ ਨੂੰ ਡਿਫਰੈਂਟ ਨੇ, ਸੋ ਉਸ ਚੀਜ਼ ਨੂੰ ਸਮਝ ਕੇ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰੋ, ਔਰ ਜਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਯੂਕੇ ਐਪਲੀਕੇਸ਼ਨ ਹੈ ਉਹਦੇ ਉੱਤੇ ਜ਼ਰੂਰ ਫੋਕਸ ਕਰੋ। ਰਿਫਿਊਜ਼ਲ ਇਜ਼ ਸਮਥਿੰਗ ਡਿਫਰੈਂਟ। ਸੋ ਡੈਫੀਨੇਟਲੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਈ ਸਪਟੈਂਬਰ ਦੇ ਵਿੱਚ ਯੂਕੇ ਦੀਆਂ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰ ਸਕਦੇ ਹੋ। ਯੂਜੀ ਐਂਡ ਪੀਜੀ ਪ੍ਰੋਗਰਾਮ ਸਾਰੇ ਅਵੇਲੇਬਲ ਨੇ, ਆਈਦਰ ਤੁਸੀਂ IELTS ਦੇ ਨਾਲ ਕਰ ਰਹੇ ਹੋ, ਵਿਦਆਊਟ IELTS ਕਰ ਰਹੇ ਹੋ, MOI ਬੇਸਿਸ ਤੇ ਕਰ ਰਹੇ ਹੋ। ਸੋ ਦੋਸਤੋ, ਜਨਰਲੀ ਜਿਹੜਾ ਜਗਪ੍ਰੀਤ ਜੀ ਨੇ ਤੁਹਾਨੂੰ ਦੱਸਿਆ, ਸਟੂਡੈਂਟਸ ਜਿਹੜੇ US ਜਾਂ ਕੈਨੇਡਾ ਤੋਂ ਰਿਫਿਊਜ਼ ਨੇ ਉਹਨਾਂ ਵਾਸਤੇ ਇੱਕ ਵਧੀਆ ਓਪਰਚੁਨਿਟੀ ਯੂਕੇ ਦੇ ਸਕਦਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪ੍ਰੋਫਾਈਲ ਤੇ ਕੀ ਓਪਰਚੁਨਿਟੀਜ਼ ਨੇ ਤਾਂ ਜ਼ਰੂਰ ਇੱਕ ਵਾਰੀ ਆਪਣਾ ਪਰਸਨਲ ਪ੍ਰੋਫਾਈਲ ਤੁਸੀਂ ਕਾਲ ਕਰਕੇ ਡਿਸਕਸ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਤੁਹਾਡੇ ਪ੍ਰੋਫਾਈਲ ਦੇ ਮੁਤਾਬਿਕ ਇੱਕ ਕਸਟਮਾਈਜ਼ਡ, ਇੱਕ ਸਪੈਸੀਫਿਕ ਸਲਾਹ ਦਿੱਤੀ ਜਾ ਸਕੇ। ਧੰਨਵਾਦ। ਥੈਂਕ ਯੂ ਜੀ। ਨਮਸਕਾਰ ਦੋਸਤੋ, ਜੋ ਦੋਸਤ ਬ੍ਰੌਡਵੇ ਇਮੀਗ੍ਰੇਸ਼ਨ ਕੀ ਸਰਵਿਸਿਜ਼ ਲੈਣਾ ਚਾਹਤੇ ਹੈ, वो कैसे हमारे साथ कांटेक्ट कर सकते हैं उसके लिए मैं आपको शुरू में जरूर बताऊंगा। सो यू जस्ट हैव टू फॉलो थ्री स्टेप्स, अ सिंपल थ्री स्टेप्स। नंबर वन, यू नीड टू विजिट आवर वेबसाइट broadwaystudy.com। नंबर टू, यू नीड टू फिल अ फॉर्म। वेबसाइट पे एक फॉर्म होगा, यू हैव टू फिल योर नेम, नंबर एंड द कंट्री यू विश टू ट्रेवल। एंड नंबर थ्री, उसके बाद जब आप फॉर्म सबमिट करेंगे, यू कैन सी आवर ऑनलाइन काउंसलर्स आउट देयर। यू कैन सेलेक्ट योर काउंसलर बाय जस्ट क्लिकिंग एनी वन ऑफ देम एंड द वीडियो कॉल विल स्टार्ट ऑटोमेटिकली। जैसे ही आप किसी एक काउंसलर के नाम पे क्लिक करेंगे, वो वीडियो कॉल अपने आप ऑटोमेटिकली स्टार्ट हो जाएगी। सो एनी वेयर फ्रॉम इंडिया, आउटसाइड इंडिया, यू विश टू टेक अ ब्रॉडवे इमिग्रेशन सर्विसेज, यू कैन अप्लाई विद अस ऑनलाइन फ्रॉम योर होम, फ्रॉम योर कंट्री। थैंक यू। ब्रॉडवे तुहाडे विदेश जाण दे सुपनियां नूं देवेगा हकीकत दी उड़ान।